ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਬਣਾਉਣਾ ਦੱਸੂਗੀ ਇਹ ਵਾਲਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਸਿਲਾਈ ਉੱਪਰ 6 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ ਤੇ 3 ਕੁੰਡੇ ਵੱਧ। ਚਲੋ ਜੀ ਸਟਾਰਟ ਕਰਦੇ ਆਪਾਂ ਇਹ ਡਿਜ਼ਾਈਨ ਬਣਾਉਣਾ। ਪਹਿਲੀ ਸਿਲਾਈ ਸਿੱਧੀ ਸਾਈਡ, ਪਹਿਲਾ ਕੁੰਡਾ मैं उल्टा बुनूँ, तुसी इसनूं सीधा बुनो चाहे बिन बुनिया उतारो, तुहाडी अपनी मर्जी है। धागा दूसरी साइड एक कुंडा बिना बुनिया उतारांगे, 5 कुंडियां दे डबल वाल पा के बुनांगे। 1 2 3 4 5। एक कुंडा बिना बुनिया उतारांगे। ये कुंडा इस तरह नहीं उतारना, इस तरह ही उतारना। 5 कुंडियां डबल वाल पा के बुनांगे। 1 2 3 4 5। एक कुंडा बिना बुनिया उतारांगे। 5 कुंडियां डबल वाल पा के बुनांगे। 1 2 3 4 5। एक कुंडा बिना बुनिया उतारांगे। 5 कुंडियां डबल वाल पा के बुनांगे। 1 2 3 4 5। एक कुंडा बिना बुनिया उतारांगे। धागा अपनी साइड लास्ट का कुंडा उल्टा बुनांगे। दूसरी सिलाई पहले 2 कुंडे उल्टे बुनांगे। सिलाई पर इस तरह बल पावांगे। 5 कुंडियां दे बल खोलांगे। 1 2 3 4 5। वापस इन्हों उस सिलाई च लवांगे। ये 5 कुंडियां तो 3 कुंडे बनावांगे। 1 बल पावांगे, 2 ते तीसरा कुंडा उल्टा बुनांगे। 3 सिलाई पर इस तरह बल पावांगे। ये देखो अपने को 5 कुंडे तो दोबारा 5 कुंडे हो गए। 1 बल पाया सी जिहड़ा जाली बनाउण लई, 2 3 4 ते 5वां फिर बल पावांगे। एक कुंडा उल्टा बुनांगे। सिलाई पर इस तरह बल पावांगे। 5 कुंडियां दे बल खोलांगे। 1 2 3 4 5। 5 कुंडियां तो 3 कुंडे बुनांगे। पहला कुंडा उल्टा बुनांगे, दूसरा बल पावांगे, तीसरा कुंडा उल्टा बुनांगे। सिलाई पर इस तरह बल पावांगे। एक कुंडा उल्टा बुनांगे। सिलाई पर इस तरह बल पावांगे। 5 कुंडियां दे बल खोलांगे। 1 2 3 4 5। 5 कुंडियां तो 3 कुंडे बनावांगे। 1 2 3। सिलाई पर इस तरह बल पावांगे। एक कुंडा उल्टा बुनांगे। सिलाई पर इस तरह बल पावांगे। 5 कुंडियां दे बल खोलांगे। 3 4 5। 5 कुंडियां तो 3 कुंडे बनावांगे। 1 2 3। सिलाई पर इस तरह बल पावांगे। लास्ट के 2 कुंडे उल्टे बुनांगे। तीसरी सिलाई पहला कुंडा उल्टा बुनांगे। धागा दूसरी साइड, सारी सिलाई सीधी बुन के कंप्लीट करांगे। लास्ट का कुंडा उल्टा बुनांगे। चौथी सिलाई सारी उल्टी बुन के कंप्लीट करांगे।
ਪੰਜਵੀਂ ਸਿਲਾਈ ਸੇਮ ਪਹਿਲੀ ਸਿਲਾਈ ਦੀ ਤਰ੍ਹਾਂ ਬੁਣਾਂਗੇ, ਸਿਰਫ ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਜੂਗੀ। ਪਹਿਲਾ ਕੁੰਡਾ ਉਲਟਾ ਧਾਗਾ ਦੂਸਰੀ ਸਾਈਡ। ਜਿਹੜੇ 3 ਕੁੰਡੇ ਬਣਾਏ ਸੀ ਆਪਣੇ 5 ਕੁੰਡੇ ਤੋਂ, ਇਹਦਾ ਜਿਹੜਾ ਵਿਚਕਾਰ ਵਾਲਾ ਕੁੰਡਾ ਇਹ ਵਾਲਾ, ਇਸ ਨੂੰ ਬਿਨ ਬੁਣੇ ਉਤਾਰਾਂਗੇ। ਅੱਗੇ ਆਪਣੇ ਕੋਲ 1 2 3 ਕੁੰਡੇ ਨੇ, 3 ਕੁੰਡਿਆਂ ਨੂੰ ਡਬਲ ਵਾਲ ਪਾ ਕੇ ਬੁਣਾਂਗੇ। 1 2 3 ਵਿਚਕਾਰ ਵਾਲਾ ਕੁੰਡਾ ਬਿਨਾਂ ਬੁਣਿਆ ਉਤਾਰਾਂਗੇ। ਅੱਗੇ 5 ਕੁੰਡਿਆਂ ਨੂੰ ਵਾਲ ਪਾਵਾਂਗੇ ਡਬਲ। 1 2 3 4 5 ਇਹ ਵਿਚਕਾਰ ਵਾਲਾ ਕੁੰਡਾ ਬਿਨਾਂ ਬੁਣਿਆ ਉਤਾਰਾਂਗੇ। 5 ਕੁੰਡਿਆਂ ਨੂੰ ਡਬਲ ਵਾਲ ਪਾ ਕੇ ਬੁਣਾਂਗੇ। 1 2 3 4 5 ਇੱਕ ਕੁੰਡਾ ਬਿਨਾਂ ਬੁਣਿਆ ਉਤਾਰਾਂਗੇ। 5 ਕੁੰਡਿਆਂ ਨੂੰ ਡਬਲ ਵਾਲ ਪਾ ਕੇ ਬੁਣਾਂਗੇ। 1 2 3 4 5 ਇੱਕ ਕੁੰਡਾ ਬਿਨਾਂ ਬੁਣਿਆ ਉਤਾਰਾਂਗੇ। 3 ਕੁੰਡਿਆਂ ਨੂੰ ਡਬਲ ਵਾਲ ਪਾ ਕੇ ਬੁਣਾਂਗੇ। 1 2 3 ਧਾਗਾ ਆਪਣੀ ਸਾਈਡ, ਲਾਸਟ ਦਾ ਕੁੰਡਾ ਉਲਟਾ। ਸੇਮੀ ਸਿਲਾਈ, ਪਹਿਲਾ ਕੁੰਡਾ ਉਲਟਾ ਬੁਣਾਂਗੇ, ਸਿਲਾਈ ਉੱਪਰ ਇਸ ਤਰ੍ਹਾਂ ਵਲ ਪਾਵਾਂਗੇ, 3 ਕੁੰਡਿਆਂ ਦੇ ਵਲ ਖੋਲਾਂਗੇ। 1 2 3 3 ਕੁੰਡਿਆਂ ਤੋਂ ਇੱਕੋ ਕੁੰਡਾ ਕਰਾਂਗੇ, ਸਿਲਾਈ ਉੱਪਰ ਇਸ ਤਰ੍ਹਾਂ ਵਲ ਪਾਵਾਂਗੇ। ਇਹ ਦੇਖੋ 2 ਵਲ ਪਾ ਕੇ ਕੁੰਡੇ ਬਣ ਗਏ, ਤੇ ਤੀਸਰਾ ਕੁੰਡਾ ਆਪਾਂ 3 ਕੁੰਡਿਆਂ ਤੋਂ ਇੱਕ ਕੁੰਡਾ ਬਣਾ ਲਿਆ। 3 ਕੁੰਡੇ ਪੂਰੇ ਹੋ ਗਏ। ਇੱਕ ਕੁੰਡਾ ਉਲਟਾ, ਸਿਲਾਈ ਉੱਪਰ ਇਸ ਤਰ੍ਹਾਂ ਵਲ ਪਾਵਾਂਗੇ, 5 ਕੁੰਡਿਆਂ ਦੇ ਵਲ ਖੋਲਾਂਗੇ। 5 ਕੁੰਡਿਆਂ ਤੋਂ 3 ਕੁੰਡੇ ਬਣਾਵਾਂਗੇ। 1 2 3 ਸਿਲਾਈ ਉੱਪਰ ਵਲ ਪਾਵਾਂਗੇ। 2 ਵਲ ਪੈ ਕੇ ਕੁੰਡੇ ਬਣ ਗਏ। 5 ਕੁੰਡੇ 3 ਕੁੰਡੇ ਹੋ ਗਏ। ਆਪਣੇ ਕੋਲ 5 ਕੁੰਡੇ ਪੂਰੇ ਹੋ ਗਏ। ਇੱਕ ਕੁੰਡਾ ਉਲਟਾ ਬੁਣਾਂਗੇ, ਸਿਲਾਈ ਉੱਪਰ ਇਸ ਤਰ੍ਹਾਂ ਵਲ ਪਾਵਾਂਗੇ, 5 ਕੁੰਡਿਆਂ ਦੇ ਵਲ ਖੋਲਾਂਗੇ। 5 ਕੁੰਡਿਆਂ ਤੋਂ 3 ਕੁੰਡੇ ਬਣਾਵਾਂਗੇ, ਸਿਲਾਈ ਉੱਪਰ ਵਲ ਪਾਵਾਂਗੇ, ਇੱਕ ਕੁੰਡਾ ਉਲਟਾ ਬੁਣਾਂਗੇ, 5 ਕੁੰਡਿਆਂ ਦੇ ਵਲ ਖੋਲਾਂਗੇ। 5 ਕੁੰਡਿਆਂ ਤੋਂ 3 ਕੁੰਡੇ ਬਣਾਵਾਂਗੇ, ਸਿਲਾਈ ਉੱਪਰ ਇਸ ਤਰ੍ਹਾਂ ਵਲ ਪਾਵਾਂਗੇ, ਇੱਕ ਕੁੰਡਾ ਉਲਟਾ ਬੁਣਾਂਗੇ, ਸਿਲਾਈ ਉੱਪਰ ਇਸ ਤਰ੍ਹਾਂ ਵਲ ਪਾਵਾਂਗੇ, 3 ਕੁੰਡਿਆਂ ਦੇ ਵਲ ਖੋਲਾਂਗੇ। 3 ਕੁੰਡਿਆਂ ਤੋਂ ਇੱਕ ਕੁੰਡਾ ਬਣਾਵਾਂਗੇ, ਸਿਲਾਈ ਉੱਪਰ ਇਸ ਤਰ੍ਹਾਂ ਵਲ ਪਾਵਾਂਗੇ, ਲਾਸਟ ਦਾ ਕੁੰਡਾ ਉਲਟਾ ਬੁਣਾਂਗੇ। ਪਹਿਲਾ ਕੁੰਡਾ ਉਲਟਾ ਧਾਗਾ ਦੂਸਰੀ ਸਾਈਡ। 7ਵੀਂ ਸਿਲਾਈ ਸਿੱਧੀ ਬੁਣ ਕੇ ਕੰਪਲੀਟ ਕਰਾਂਗੇ। ਲਾਸਟ ਦਾ ਕੁੰਡਾ ਉਲਟਾ ਬੁਣਾਂਗੇ। 8ਵੀਂ ਸਿਲਾਈ ਉਲਟੀ ਬੁਣ ਕੇ ਕੰਪਲੀਟ ਕਰਾਂਗੇ। ਇਹਨਾਂ 8 ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਓ ਤੇ ਇੱਕ ਸ਼ਾਨਦਾਰ ਡਿਜ਼ਾਈਨ ਤਿਆਰ ਕਰਦੇ ਜਾਓ। ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਥੈਂਕ ਯੂ।